दिल्ली दे विच किसानां ने केंद्र दी बैठक दा बाइकॉट कीता ते दस्या कारण दस्या कि असी क्यों ये मीटिंग छड़ के आए हैं। किसानां दी जुबानी तुहानू सुनावांगे। कैप्टन सरकार भी किसानां दे रोह दे मूहरे झुकदी दिखाई दे रही है। आउंदे सोमवार 19 अक्तूबर नूं पंजाब सरकार ने तिन्ने खेती कानून रद्द करन दे लई विशेष सदन बुला लिया है। पंजाब दे विच इंटर स्टेट बस सर्विस मुड़ तो शुरू हो गई है 7 महीनियां दे वक्फे तो बाद। बीजेपी प्रधान अश्विनी शर्मा दे उत्ते हमला मैं करवाया है, मेरे ते परचा दर्ज करो, ये कहना कांग्रेस दे एमपी रवनीत बिट्टू दा। स्कूल सिक्ख्या विभाग ने स्कूल छड्डन दा सर्टिफिकेट देण दी विधि नूं हुण सौखा कर दिता है। एमरजेंसी बुलेटिन दे विच सब दा स्वागत है, मैं हरशरण कौर। सब तो वड्डी खबर इस वेले दी आ रही है कि पंजाब सरकार ने किसानां दे लई विशेष इजलास सदन दा ऐलान कर दिता है ते ये विशेष इजलास है जिहड़ा 19 अक्तूबर नूं सद्या जाएगा। मुख्यमंत्री कैप्टन अमरिंदर सिंह दी अगवाई दे विच कैबिनेट दी बैठक हो रही है। होर भी कई अहम फैसले इस दे विच लए जा सकदे ने। मीटिंग हुण तक हले चल रही है, खबर पढ़े जाण तक मीटिंग चल रही है, पर यह जानकारी पक्की है के कैप्टन दी सरकार ने 19 अक्तूबर नूं तिन्ने खेती कानूनां नूं रद्द करन दे मसले दे उत्ते विशेष सदन बुलाया ते अज हुई मंत्री मंडल दी बैठक दे विच ए फैसला लिया गया। दूसरी खबर एमरजेंसी बुलेटिन दे विच किसानां दी बैठक दे नाल जुड़ी हुई है। किसानां दी बैठक अज केंद्र दे विच होनी सी। केंद्र ने खुद इस गलबात दा सद्दा दित्ता सी पर ए बैठक बेसिट्टा रही। अध विचाले किसान लीडर उठ के आ गए बैठक चों, क्योंकि बैठक दे विच कोई ढंग दा बंदा उन्हां नूं लग्गिया नहीं गल करन वाला। किसानां ने दस्या कि कोई भी केंद्र दा वजीर नहीं सी, खेतीबाड़ी माहिर जां फिर केंद्री खेतीबाड़ी मंत्री, कोई अजिहा मंत्री सानूं उत्थे दिखिया नहीं। बैठक दे विच सिर्फ ते सिर्फ जिहड़े खेती मंत्रालय दे अधिकारी सीगे ओह आए हुए सी, दफ्तरां च कम करन वाले अधिकारी आए सी जिन्हां नूं खेती कानूनां दे बारे तां की पता होणा सी, खेतीबाड़ी दे बारे भी कुछ पता नहीं। उन्हां नूं इह वी नहीं पता सी कि है कि एक किसानां ने इल्जाम लाया। किसान अध विचाले बाइकॉट करके मीटिंग दा आ गए ते बाहर आके कृषि भवन दे बाहर ही उन्होंने नारेबाजी शुरू कर दिती। तिखी शब्दावली नारेबाजी दे विच वरती गई। मोदी सरकार मुर्दाबाद, जुमलियां वाली सरकार मुर्दाबाद, साडे हक इत्थे रख, ये नारेबाजी किसानां ने करदे हुए तिन्ने खेती कानूनां दीआं कापियां उत्थे ही फाड़ के सुट दित्तियां, उत्थे धरना ला दित्ता। खबरां इह वी मिल रही सी कि दिल्ली सरकार किसानां नूं डिटेन कर सकदी है, हिरासत दे विच वी लै सकदी है, पर अजिही कोई खबर नहीं आई कि किसानां नूं कोई गिरफ्तार किया गया। उत्थे ही रोस मुजहरा करते रहे क्योंकि किसान इस वेले पूरे रोह दे विच ने, ये सारे जान गए ने, पर केंद्र सरकार टस तो मस नहीं हो रही। किसानां ने कहा कि सानूं गुमराह किया जा रहा है। बलवीर सिंह राजेवाल जिहड़े भारतीय किसान यूनियन राजेवाल दे प्रधान ने, ओह कहिंदे कि सानूं पहली वारी जदों सद्दा दित्ता सी उदों तां अनऑफिशियल जां सद्दा सी, उहदे विच लिखिआ सी कि असीं तुहानूं कानूनां बारे समझावांगे। दूसरी वारी जिहड़ा सद्दा सीगा उहदे विच सानूं कहा सी कि असीं तुहाडे अंदोलन बारे गल करना चाहुंदे आ। फिर कहिंदे असीं तैयार होए कि वारी वारी ठुकराई जावांगे ते इन्हां ने साडे सिर ही इल्जाम मढ़ देणा है कि असीं तां गल्लबात लई बुलाउंदे सी पर किसान मन्ने नहीं। सो राजेवाल ने कहा कि असीं दिल्ली गए, अपना समां ही बर्बाद कीता है, इन्ना लंबा पेंडा तय करके असीं बस च बह के सारे दिल्ली गए ते उत्थे सानूं गाहां सिर्फ खेतीबाड़ी मंत्रालय दे कुछ अधिकारी मिलदे ने, दफ्तरी मुलाजम मिलदे ने जिहड़े साडे मूहरे बिठा दित्ते गए, असीं उहनां दे नाल की गल करनी है। उत्थे भी कहिंदे जा के जदों असीं मीटिंग दे विच बैठे सानूं ओह फिर कन्विंस करन लगे कि असीं तुहानूं दसदे हां कानूनां दे विच लिखिआ की है, इहनां नूं चंगी तरहां पढ़ो। इह उहनां दी शब्दावली सी राजेवाल दी। एक टीवी चैनल दे उत्ते उह अपना प्रतिक्रम दे रहे सी, कहिंदे सानूं कहिंदे ने चंगी तरहां कानून पढ़ो। तो किसानां ने कहा कि की असीं पढ़े बिना रौला पा रहे हां, कि तुसीं सानूं अनपढ़ समझ रखिआ सी, कानूनां दा खरड़ा जिहड़ा लिखिआ उहदा कल्ला कल्ला अक्खर पढ़ लिया। तो इस तरीके दे नाल उह कहिंदे कि साडा सिर्फ समां बर्बाद कीता है केंद्र सरकार ने, पंजाब दे विच इह कानूनां दे हक दे विच कैंपेन चला रहे ने ते सानूं दिल्ली बुला के बेइज्जत कर रहे ने। सो उत्थे पहुंचे किसान लीडरां ने की कहा है, की मीटिंग दे विच होया ते अगे उन्हां ने की चेतावनी दित्ती है जां की ऐलान कीता है, उह तुहानूं सुणांदे आ। मोदी सरकार, जुमले वाली सरकार, ये मोदी की धक्केशाही है,
ਜਿਹੜੇ ਸਾਨੂੰ ਇੱਥੇ ਸੱਦ ਕੇ ਸਾਡੇ ਨਾਲ ਉਹਨਾਂ ਦੇ ਜਿਹੜੇ ਮੰਤਰੀ ਨੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਇੱਥੋਂ ਦੀ ਪੁਲਿਸ ਵੀ ਧੱਕੇਸ਼ਾਹੀ ਕਰ ਰਹੀ ਹੈ। ਜੇ ਅਸੀਂ ਮੀਡੀਆ ਦੇ ਸਾਹਮਣੇ ਆਪਣੀ ਗੱਲ ਕਹਿਣਾ ਚਾਹੁੰਦੇ ਹਾਂ ਤਾਂ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਾਂਗੇ। ਤੁਸੀਂ ਮਾਸਕ ਨਹੀਂ ਲਾਏ, ਸਾਡਾ ਦੇਸ਼ ਮੱਚ ਰਿਹਾ, ਸਾਡਾ ਦੇਸ਼ ਬਰਬਾਦ ਹੋ ਰਿਹਾ। ਇਹਨਾਂ ਨੂੰ ਸਿਰਫ ਇਕੱਲੇ ਮਾਸਕਾਂ ਦੀ ਹੋਈ ਹੋਈ ਹੈ। ਸੋ ਇਸ ਕਰਕੇ ਅਸੀਂ ਅੱਜ ਇਸ ਦੀ ਮੀਟਿੰਗ ਦਾ ਜਿਹੜਾ ਮੋਦੀ ਦੀ ਮੀਟਿੰਗ ਹੈ ਜਿਹੜੀ ਉਹਦੇ ਸੈਕਟਰੀ ਨੇ ਬੁਲਾਈ ਸੀ, ਖੇਤੀਬਾੜੀ ਸੈਕਟਰੀ ਸੰਜੇ ਅਗਰਵਾਲ ਨੇ, ਉਸ ਨੂੰ ਅਸੀਂ ਬਾਈਕਾਟ ਕਰਕੇ ਅਸੀਂ ਵਾਪਸ ਪੰਜਾਬ ਦੇ ਵਿੱਚ ਜਾ ਰਹੇ ਹਾਂ। ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲਾਗੂ ਕਦੇ ਵੀ ਨਹੀਂ ਹੋਣ ਦੇਵਾਂਗੇ। ਜਿਹੜੇ ਬੀਜੇਪੀ ਸਾਡੇ ਪੈਰਲਲ ਪ੍ਰੋਗਰਾਮ ਕਰ ਰਹੀ ਹੈ ਉਹਨਾਂ ਪ੍ਰੋਗਰਾਮਾਂ ਨੂੰ ਵੀ ਅਸੀਂ ਕਦੇ ਹੋਣ ਨਹੀਂ ਦੇਵਾਂਗੇ। ਸਾਡੀ ਮੀਟਿੰਗ ਹੋਈ ਹੈ, ਇਸ ਪੇ ਸਾਰੇ ਕੋ ਭਰੋਸਾ ਦਿਆ ਗਿਆ ਤਾ ਕਿ ਇਸ ਮੇ ਐਗਰੀਕਲਚਰ ਮਿਨਿਸਟਰ ਔਰ ਮਿਨਿਸਟਰ ਔਰ ਡਿਪਾਰਟਮੈਂਟ ਜਿਹੜੇ ਹੈਗੇ ਉਹਨਾਂ ਦੇ ਅਧਿਕਾਰੀ ਬੈਠੇਗੇ, ਪਰ ਇਕੱਲੇ ਅਗਰਵਾਲ ਜੀ ਜਹਾਂ ਬੈਠੇ ਸੀ ਔਰ ਉਹਨਕੇ ਸਾਥ ਹਮਾਰੀ ਬਾਤਚੀਤ ਹੋਈ ਹੈ ਤਾਂ ਉਹਨੇ ਹਮਾਰੇ ਕੋ ਵਹੀ ਜੋ ਕਹਿਣਾ ਚਾਹਤੇ ਤੇ ਵਹੀ ਕਹਾ ਕਿ ਹਮਨੇ ਕਹਾ ਕਿ ਇਹ ਹਮ ਐਸਾ ਸਿੱਖਣੇ ਕੇ ਲਈ ਨਹੀਂ ਆਏ, ਹਮ ਆਪਣੀ ਡਿਮਾਂਡ ਚਾਰਟਰ ਲੈ ਕੇ ਆਏ ਹੈ ਕਿ ਅਜੇ ਕਾਲੇ ਕਾਨੂੰਨ ਹੈ ਉਹ ਰੱਦ ਕੀਤਾ ਜਾਏ, ਕਿਉਂ ਕੀਤਾ ਜਾਏ ਉਸਕੇ ਬਾਰੇ ਮੇਂ ਹਮ ਥੋੜੀ ਬਾਤਚੀਤ ਕੀ ਹੈ ਔਰ ਉਸਕੇ ਬਾਅਦ ਅਗਰਵਾਲ ਜੀ ਸੇ ਹਮਾਰੇ ਕੋ ਜਸਟੀਫਾਈ ਜਵਾਬ ਨਹੀਂ ਦਿਆ ਗਿਆ ਕਿਉਂਕਿ ਬਹੁਤ ਇੱਕ ਬਿਊਰੋਕ੍ਰੇਸੀ ਕੇ ਅਧਿਕਾਰੀ ਹੈ ਜਿਸਨੇ ਕਾਨੂੰਨ ਪਾਸ ਕੀਏ ਹੈ ਵਹੀ ਇਨ ਕਾਨੂੰਨੋ ਕੋ ਰੱਦ ਕਰ ਰਹਾ ਹੈ ਕਰ ਸਕਤਾ ਹੈ ਤੋ ਹਮਾਰੀ ਡਿਮਾਂਡ ਹੈ ਕਿ ਕਾਨੂੰਨ ਰੱਦ ਕੀਤਾ ਜਾਏ। ਇਸ ਲਈ ਅੱਜ ਹਮਾਰੇ ਕੋ ਚੀਟ ਕਿਆ ਗਿਆ ਹੈ, ਇਸਕੇ ਵਿਰੋਧ ਮੇਂ ਹਮ ਕੱਲ ਕੋ ਮੀਟਿੰਗ ਕਰੇਂਗੇ ਔਰ ਜੋ ਐਕਸ਼ਨ ਹੈ ਜੋ ਸੰਘਰਸ਼ ਹੈ ਉਸਕੋ ਔਰ ਤੇਜ਼ ਕਰੇਂਗੇ ਤਾਂ ਕਿ ਕੇਂਦਰ ਸਰਕਾਰ ਕੀ ਜਿਹੜੀ ਨੀਂਦ ਹਰਾਮ ਹੋ। ਹਮੇ ਜਹਾਂ ਬੁਲਾ ਕਰ ਕੋਈ ਸਰਕਾਰੀ ਨੁਮਾਇੰਦਾ ਬਾਤ ਨਹੀਂ ਕਰ ਰਿਹਾ। ਹਮਨੇ ਸੈਕਟਰੀ ਸਾਹਿਬ ਕੋ ਪਹਿਲੇ ਬੋਲਾ ਥਾ ਜਬ ਕੋਈ ਪੋਲੀਟੀਕਲ ਬੀਜੇਪੀ ਕਾ ਮੰਤਰੀ ਵਹਾਂ ਬਾਤ ਕਰੇਗਾ, ਖੇਤੀਬਾੜੀ ਮੰਤਰੀ ਜਾਂ ਸੀਪੀਐਮ ਕੇ ਆਫਿਸ ਕਾ ਮੰਤਰੀ ਤਬ ਬਾਤ ਕਰੇਂਗੇ। ਜਬ ਜਹਾਂ ਆਏ ਤੋ ਕੋਈ ਮੰਤਰੀ ਕੋਈ ਪੋਲੀਟੀਕਲ ਲੀਡਰ ਨਹੀਂ ਥਾ, ਸਿਰਫ ਸੈਕਟਰੀ ਸਾਹਿਬ ਸੀਗੇ। ਹਮ ਉਨਕੋ ਬਾਈਕਾਟ ਕਰਕੇ ਵਾਪਸ ਆ ਗਏ ਕਿਉਂਕਿ ਪੰਜਾਬ ਦੇ ਵਿੱਚ ਮੁਹਿੰਮ ਚਲਾਉਣ ਚ ਗਏ ਹੋਏ ਹੈ ਔਰ ਜੇ ਉੱਥੇ ਮਾਹੌਲ ਖਰਾਬ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰੀ ਬੀਜੇਪੀ ਸਰਕਾਰ ਦੀ ਹੋਊ, ਕੇਂਦਰ ਦੀ ਸਰਕਾਰ ਦੀ ਹੋਣੀ। ਸੋ ਹੁਣ ਕਿਸਾਨਾਂ ਨੇ ਕੱਲ੍ਹ ਨੂੰ ਬੈਠਕ ਸੱਦੀ ਹੈ ਚੰਡੀਗੜ੍ਹ ਦੇ ਵਿੱਚ। ਕੱਲ੍ਹ 15 ਅਕਤੂਬਰ ਨੂੰ ਕਿਸਾਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਮੁੜ ਤੋਂ ਬੈਠਕ ਹੋਏਗੀ, ਪਰ ਉਹਨਾਂ ਨੇ ਸੰਘਰਸ਼ ਹੋਰ ਤੇਜ਼ ਕਰਨ ਦੇ ਸੰਕੇਤ ਦੇ ਦਿੱਤੇ ਨੇ, ਐਲਾਨ ਕਰ ਦਿੱਤਾ। ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਐਲਾਨ ਕਰ ਦਿੱਤਾ ਕਿ ਅਸੀਂ ਰੇਲ ਰੋਕੋ ਮੋਰਚੇ 17 ਅਕਤੂਬਰ ਤੱਕ ਹੋਰ ਵਧਾ ਰਹੇ ਹਾਂ। ਸੋ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕੀ ਅਗਲੀ ਰਣਨੀਤੀ ਦਾ ਐਲਾਨ ਕਰਨਗੀਆਂ, ਉਹਦੇ ਲਈ ਆਪਾਂ ਨੂੰ ਕੱਲ੍ਹ ਤੱਕ ਦੀ ਉਡੀਕ ਕਰਨੀ ਪਏਗੀ। ਐਮਰਜੈਂਸੀ ਬੁਲੇਟਿਨ ਦੇ ਵਿੱਚ ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚ ਇੰਟਰ ਸਟੇਟ ਬੱਸ ਸਰਵਿਸ ਮੁੜ ਤੋਂ ਸ਼ੁਰੂ ਹੋ ਗਈ ਹੈ, ਯਾਨੀ ਕਿ ਇੱਕ ਸੂਬੇ ਤੋਂ ਦੂਸਰੇ ਸੂਬੇ ਤੱਕ ਹੁਣ ਬੱਸਾਂ ਜਾਣਗੀਆਂ। ਚੰਡੀਗੜ੍ਹ ਨੇ ਤਾਂ ਪਹਿਲਾਂ ਹੀ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਸੀਗੇ। ਚੰਡੀਗੜ੍ਹ ਨੇ ਬਾਹਰਲੇ ਜਿਹੜੇ ਸੂਬੇ ਹੈਗੇ ਨੇ, ਬਾਕੀ ਸੂਬੇ ਨੇ, ਉੱਥੋਂ ਹੁਣ ਬੱਸਾਂ ਚੰਡੀਗੜ੍ਹ ਆ ਸਕਦੀਆਂ ਨੇ। ਪਿਛਲਾ ਇੱਕ ਮਹੀਨਾ ਹੋ ਗਿਆ ਬੱਸਾਂ ਸ਼ੁਰੂ ਹੋਏ ਨੂੰ, ਅਤੇ ਹੁਣ ਪੰਜਾਬ ਨੇ ਵੀ ਇਹ ਇਜਾਜ਼ਤ ਦੇ ਦਿੱਤੀ ਹੈ ਕਿ ਪੰਜਾਬ ਦੀਆਂ ਬੱਸਾਂ ਬਾਹਰਲੇ ਸੂਬਿਆਂ ਦੇ ਵਿੱਚ ਜਾ ਸਕਦੀਆਂ ਨੇ। ਹਰਿਆਣਾ, ਹਿਮਾਚਲ, ਚੰਡੀਗੜ੍ਹ, ਦਿੱਲੀ, ਰਾਜਸਥਾਨ, ਜੰਮੂ ਕਸ਼ਮੀਰ ਲਈ ਬੱਸ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਕੋਰੋਨਾ ਵਾਇਰਸ ਦੀ ਮਹਾਮਾਰੀ ਦੇ ਕਾਰਨ ਪਿਛਲੇ ਕਰੀਬ 7 ਮਹੀਨਿਆਂ ਤੋਂ ਪੰਜਾਬ ਦੇ ਵਿੱਚ ਬੱਸ ਸਰਵਿਸ ਬੰਦ ਸੀ ਦੂਸਰੇ ਸੂਬਿਆਂ ਦੇ ਲਈ। ਸੋ ਇਹ ਇੱਕ ਅਹਿਮ ਜਾਣਕਾਰੀ ਹੈ ਪੰਜਾਬ ਵਾਸੀਆਂ ਦੇ ਲਈ, ਜਿਹੜੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਉਹ ਹੁਣ ਦੂਸਰੇ ਸੂਬਿਆਂ ਦੇ ਵਿੱਚ ਜਾ ਸਕਦੇ ਨੇ। ਅਤੇ ਇਹ ਐਲਾਨ ਦੇ ਨਾਲ ਆਸ ਹੈ ਕਿ ਬੱਸ ਓਪਰੇਟਰ ਨੇ ਜਿਹੜੇ ਉਹ ਹੁਣ ਬੱਸਾਂ ਨੂੰ ਹੋਰ ਜਿਹੜੀਆਂ ਖੜੀਆਂ ਨੇ ਬੱਸਾਂ ਉਹਨਾਂ ਨੂੰ ਵੀ ਹੁਣ ਚਾਲੂ ਕਰ ਦੇਣਗੇ। ਐਮਰਜੈਂਸੀ ਬੁਲੇਟਿਨ ਦੇ ਵਿੱਚ ਅਗਲੀ ਖਬਰ ਹੈ ਕਿ ਲੁਧਿਆਣਾ ਤੋਂ MP ਕਾਂਗਰਸ ਦੇ MP ਰਵਨੀਤ ਬਿੱਟੂ ਨੇ ਇੱਕ ਵੱਡੀ ਜ਼ਿੰਮੇਵਾਰੀ ਲਈ ਹੈ। ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ BJP ਪ੍ਰਧਾਨ ਅਸ਼ਵਨੀ ਸ਼ਰਮਾ ਦੇ ਉੱਤੇ ਪਿਛਲੇ ਦਿਨੀ ਹੋਏ ਹਮਲੇ ਦੀ। ਰਵਨੀਤ ਬਿੱਟੂ ਕਹਿੰਦੇ ਨੇ ਕਿਸਾਨਾਂ ਨੇ ਹਮਲਾ ਨਹੀਂ ਕੀਤਾ, ਇਹ ਹਮਲਾ ਮੈਂ ਕੀਤਾ, ਰਵਨੀਤ ਸਿੰਘ ਬਿੱਟੂ ਨੇ ਕੀਤਾ, ਪਰਚਾ ਕਰਨਾ ਮੇਰੇ 'ਤੇ ਦਰਜ ਕਰੋ, ਕਿਸਾਨਾਂ ਨੂੰ ਕੁਛ ਨਹੀਂ ਕਹਿਣਾ। ਇਹ ਵੀ ਕਿਹਾ ਕਿ ਅੱਗੇ ਵੀ ਜੇ ਕਿਸੇ ਵੀ BJP ਲੀਡਰ 'ਤੇ ਹਮਲਾ ਹੋਊਗਾ ਤਾਂ ਉਹਦਾ ਜ਼ਿੰਮੇਵਾਰ ਰਵਨੀਤ ਬਿੱਟੂ ਹੋਏਗਾ, ਪਰਚਾ ਉਹਦੇ ਉੱਤੇ ਦਰਜ ਕੀਤਾ ਜਾਵੇ। ਸੋ ਰਵਨੀਤ ਬਿੱਟੂ ਇੱਥੇ ਖਾਸ ਕਰਕੇ ਕਿਸਾਨਾਂ ਦੇ ਹੱਕ ਦੇ ਵਿੱਚ ਨਿਤਰਦੇ ਦਿਖਾਈ ਦੇ ਰਹੇ ਨੇ, ਅਤੇ BJP ਦੇ ਲੀਡਰ ਜਿਹੜੇ ਪਰਸੋਂ ਤੋਂ ਲੈ ਕੇ ਇਹ ਦੁਹਾਈ ਮਚਾ ਰਹੇ ਨੇ ਕਿ ਕਾਂਗਰਸ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ, ਯੂਥ ਕਾਂਗਰਸ ਨੇ ਹਮਲਾ ਕੀਤਾ ਅਸ਼ਵਨੀ ਸ਼ਰਮਾ 'ਤੇ, ਉਹਨਾਂ ਦੇ ਖਿਲਾਫ਼ ਪਰਚੇ ਦਰਜ ਕੀਤੇ ਜਾਣ। ਹਾਲਾਂਕਿ ਪੰਜਾਬ ਪੁਲਿਸ ਨੇ 25 ਅਣਪਛਾਤੇ ਲੋਕਾਂ ਦੇ ਖਿਲਾਫ਼ ਪਰਚੇ ਦਰਜ ਕਰ ਲਏ ਨੇ, ਅਤੇ ਉੱਧਰ BJP ਦਾ ਇੱਕ ਵਫਦ ਹੈ ਜਿਹੜਾ ਉਹ ਕੱਲ੍ਹ ਨੂੰ ਰਾਜਪਾਲ ਨੂੰ ਵੀ ਮਿਲੇਗਾ, ਮੰਗ ਪੱਤਰ ਸੌਂਪੇਗਾ। ਪਰ ਰਵਨੀਤ ਬਿੱਟੂ ਦਾ ਇੱਥੇ ਬਿਆਨ ਹੈ ਜਿਹੜਾ ਉਹ ਕਾਫੀ ਅਹਿਮੀਅਤ ਰੱਖਦਾ। ਜਦੋਂ ਇੱਕ TV ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਰਵਨੀਤ ਬਿੱਟੂ ਨੇ ਜ਼ਿੰਮੇਵਾਰੀ ਲਈ ਹੈ, ਕਾਤਲਾਨਾ ਹਮਲਾ ਇਹਨੂੰ ਕਿਹਾ ਜਾ ਰਿਹਾ BJP ਲੀਡਰਾਂ ਦੇ ਵੱਲੋਂ ਕਿ ਅਸ਼ਵਨੀ ਸ਼ਰਮਾ ਦੀ ਗੱਡੀ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ। ਉਹ ਤਾਂ ਸ਼ੁਕਰ ਹੈ ਕਿ ਉਹ ਵਾਲ ਬਚ ਗਏ, ਪਰ ਉਹਨਾਂ ਦੀ ਗੱਡੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਦਿੱਤੀ ਸੀ, ਇਹ BJP ਲੀਡਰਾਂ ਦਾ ਕਹਿਣਾ ਹੈ। ਸੋ ਰਵਨੀਤ ਬਿੱਟੂ ਨੇ ਹੁਣ ਇਹ ਜਿਹੜੀ ਜ਼ਿੰਮੇਵਾਰੀ ਲਈ ਹੈ ਉਸ ਟੋਨ ਦੇ ਵਿੱਚ, ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਕਿ ਕਿਤੇ ਅੱਤਵਾਦੀ ਹਮਲਾ ਹੋਇਆ ਅਤੇ ਉਹਦੀ ਜ਼ਿੰਮੇਵਾਰੀ
ਕਈ ਅੱਤਵਾਦੀ ਜਥੇਬੰਦੀਆਂ ਲੈਂਦੀਆਂ ਨੇ, ਅੱਤਵਾਦੀ ਸੰਗਠਨ ਨੇ ਜਿਹੜੇ ਉਹ ਲੈਂਦੇ ਹੁੰਦੇ ਨੇ, ਅਤੇ ਉਸੇ ਤਰੀਕੇ ਦੇ ਨਾਲ ਉਸੇ ਤਰਸ 'ਤੇ ਰਵਨੀਤ ਬਿੱਟੂ ਨੇ ਅਜਿਹਾ ਬਿਆਨ ਦਿੱਤਾ। ਹੁਣ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਇਹਦੇ 'ਤੇ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ, ਇਸ ਬਿਆਨ ਨੂੰ ਗੰਭੀਰਤਾ ਨਾਲ ਲੈਂਦੀ ਹੈ ਜਾਂ ਨਹੀਂ ਲੈਂਦੀ, ਕਿਉਂਕਿ ਜ਼ਾਹਿਰ ਤੌਰ 'ਤੇ ਇਹ ਬਿਆਨ ਹੈ ਜਿਹੜਾ ਇੱਕ ਤੰਜ ਦੇ ਵਿੱਚ ਦਿੱਤਾ ਗਿਆ ਬਿਆਨ ਹੈ। ਇਸ ਨੂੰ ਸਾਰੇ ਸਮਝ ਸਕਦੇ ਨੇ ਕਿ ਇੱਕ ਟੀਜ਼ ਕੀਤਾ ਜਾ ਰਿਹਾ ਬੀਜੇਪੀ ਲੀਡਰਾਂ ਨੂੰ ਅਤੇ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ। ਸੋ ਇਸ 'ਤੇ ਪ੍ਰਤੀਕਰਮ ਕੀ ਆਉਂਦਾ ਉਹਦੇ 'ਤੇ ਵੀ ਨਿਗਾਹ ਬਣੀ ਰਹੂਗੀ। ਐਮਰਜੈਂਸੀ ਬੁਲੇਟਿਨ ਦੇ ਵਿੱਚ ਇੱਕ ਅਗਲੀ ਖਬਰ ਤੁਹਾਨੂੰ ਇਹ ਦੱਸ ਦਈਏ ਕਿ ਕੌਮੀ ਜਾਂਚ ਏਜੰਸੀ ANI ਨੇ ਖੁਦ ਜਾਣਕਾਰੀ ਦਿੱਤੀ ਹੈ ਕਿ ਅਸੀਂ ਪੰਜਾਬ ਦੇ ਫਿਰੋਜ਼ਪੁਰ, ਲੁਧਿਆਣਾ ਅਤੇ ਮੋਗਾ ਜ਼ਿਲ੍ਹਿਆਂ ਦੇ ਵਿੱਚ 6 ਥਾਵਾਂ ਦੇ ਉੱਤੇ ਤਲਾਸ਼ੀ ਲਈ ਹੈ। ਐਨਆਈਏ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਸਾਲ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਮੋਗਾ ਦੇ ਵਿੱਚ ਸਿੱਖਸ ਫਾਰ ਜਸਟਿਸ ਦੀ ਸ਼ਹਿ ਦੇ ਉੱਤੇ ਕੌਮੀ ਝੰਡਾ ਜਿਹੜਾ ਦੇਸ਼ ਦਾ ਉਹ ਲਾ ਕੇ ਖਾਲਿਸਤਾਨ ਦਾ ਝੰਡਾ ਲਹਿਰਾਇਆ ਗਿਆ ਸੀ। ਇਸ ਸੰਬੰਧੀ ਅਸੀਂ ਛਾਪੇਮਾਰੀ ਕਰ ਰਹੇ ਹਾਂ। ਤਲਾਸ਼ੀ ਦੌਰਾਨ ANI ਨੂੰ ਪੈਨ ਡਰਾਈਵ, ਲੈਪਟਾਪ, ਹਾਰਡ ਡਿਸਕਾਂ ਅਤੇ ਹੋਰ ਦਸਤਾਵੇਜ਼ਾਂ ਸਮੇਤ ਬਹੁਤ ਸਾਰੀਆਂ ਇਲੈਕਟ੍ਰੋਨਿਕ ਚੀਜ਼ਾਂ ਨੇ ਜਿਹੜੀਆਂ ਉਹ ਮਿਲੀਆਂ ਨੇ। ਜਿਨ੍ਹਾਂ ਥਾਵਾਂ ਦੀ ਤਲਾਸ਼ੀ ਲਈ ਗਈ ਸੀ ਉਹ ਮੁਲਜ਼ਮ ਆਕਾਸ਼ਦੀਪ ਸਿੰਘ, ਜੋਗਵਿੰਦਰ ਸਿੰਘ, ਇੰਦਰਜੀਤ ਸਿੰਘ, ਜਸਪਾਲ ਸਿੰਘ ਅਤੇ ਰਾਮ ਤੀਰਥ ਦੇ ਨਾਲ ਸੰਬੰਧਿਤ ਹੈ। ਇੱਕ ਜਸਪਾਲ ਸਿੰਘ ਨਾਂ ਦੇ ਨੌਜਵਾਨ ਦੇ ਸਾਈਬਰ ਕੈਫੇ ਦੀ ਵੀ ਤਲਾਸ਼ੀ ਲਈ ਗਈ। ਸੋ ਕੌਮੀ ਜਾਂਚ ਏਜੰਸੀ ਪੰਜਾਬ ਦੇ ਵਿੱਚ ਹੁਣ ਲੱਭਦੀ ਫਿਰਦੀ ਹੈ, ਤਲਾਸ਼ੀ ਲੈਂਦੀ ਫਿਰਦੀ ਹੈ ਉਹਨਾਂ ਮੁਲਜ਼ਮਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਖਾਲਿਸਤਾਨ ਦਾ ਝੰਡਾ ਲਹਿਰਾਉਣ ਦੇ ਮਾਮਲਿਆਂ ਦੇ ਵਿੱਚ। ਐਮਰਜੈਂਸੀ ਬੁਲੇਟਿਨ ਦੇ ਵਿੱਚ ਅਗਲੀ ਖਬਰ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਹੈ। ਬੜੀ ਅਹਿਮ ਖਬਰ ਹੈ ਕਿ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦੇਣ ਦੀ ਵਿਧੀ ਨੂੰ ਹੁਣ ਕਾਫੀ ਸੌਖਾ ਬਣਾ ਦਿੱਤਾ ਹੈ ਅਤੇ ਹੁਣ ਵਿਦਿਆਰਥੀਆਂ ਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਦੇ ਵਾਸਤੇ ਸਕੂਲਾਂ ਦੇ ਗੇੜੇ ਵਾਰੀ ਵਾਰੀ ਨਹੀਂ ਮਾਰਨੇ ਪੈਣਗੇ। ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਬੁਲਾਰੇ ਨੇ ਦੱਸਿਆ ਕਿ ਇਹਦੇ ਲਈ ਹੁਣ ਵਿਭਾਗ ਦੇ ਵੱਲੋਂ ਆਨਲਾਈਨ ਪੋਰਟਲ ਤਿਆਰ ਕੀਤਾ ਗਿਆ। ਸਕੂਲ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਨੇ ਇਸ ਦੇ ਲਈ ਚਿੱਠੀਆਂ ਵੀ ਕੱਢ ਦਿੱਤੀਆਂ ਨੇ ਸਾਰੇ ਜ਼ਿਲ੍ਹਿਆਂ ਨੂੰ ਕਿ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਦੇ ਦਫ਼ਤਰ ਦਾ ਸੁਪਰਡੈਂਟ ਹੈ ਉਹ ਨਵੇਂ ਤਿਆਰ ਕੀਤੇ ਪੋਰਟਲ 'ਤੇ ਲੌਗਇਨ ਕਰਕੇ ਸਕੂਲ ਤੋਂ ਆਨਲਾਈਨ ਜਿਹੜਾ ਸਰਟੀਫਿਕੇਟ ਹਾਸਲ ਕਰੇਗਾ ਅਤੇ ਉਸ ਸਰਟੀਫਿਕੇਟ ਦਾ ਪ੍ਰਿੰਟ ਲੈ ਕੇ 2 ਘੰਟੇ ਦੇ ਅੰਦਰ ਅੰਦਰ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਸਿਗਨੇਚਰ ਕਰਵਾ ਕੇ ਦੇਵੇਗਾ ਅਤੇ ਜੇ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਹੋਏਗਾ ਤਾਂ ਸਿੱਖਿਆ ਅਫਸਰ ਦੇ ਆਉਣ ਤੋਂ ਬਾਅਦ ਤੁਰੰਤ ਇਸ ਜਿਹੜਾ ਸਰਟੀਫਿਕੇਟ ਨੂੰ ਵਿਦਿਆਰਥੀ ਨੂੰ ਦਵਾਇਆ ਜਾਵੇਗਾ। ਯਾਨੀ ਕਿ ਪਹਿਲ ਦੇ ਆਧਾਰ ਦੇ ਉੱਤੇ ਵਿਦਿਆਰਥੀਆਂ ਦੇ ਲਈ ਇਹ ਸਹੂਲਤ ਹੈ ਉਹ ਕਰ ਦਿੱਤੀ ਗਈ ਹੈ ਅਤੇ ਸੁਪਰਡੈਂਟ ਜੇ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਹੋਏਗਾ ਤਾਂ ਉਸ ਦੀ ਜ਼ਿੰਮੇਵਾਰੀ ਦਫ਼ਤਰ ਦੇ ਵਿੱਚ ਹਾਜ਼ਰ ਸੀਨੀਅਰ ਅਧਿਕਾਰੀ ਨਿਭਾਏਗਾ। ਸਕੂਲ ਮੁਖੀਆਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਉਹ ਪੋਰਟਲ ਦੇ ਉੱਤੇ ਸਰਟੀਫਿਕੇਟ ਅਪਲੋਡ ਕਰਨ ਤੋਂ ਪਹਿਲਾਂ ਸੰਬੰਧਿਤ ਵਿਦਿਆਰਥੀਆਂ ਦੇ ਵੇਰਵੇ ਨੇ ਜਿਹੜੇ ਉਹ ਚੰਗੀ ਤਰ੍ਹਾਂ ਮਿਲਾ ਲੈਣ ਕਿ ਵਿਦਿਆਰਥੀ ਦਾ ਕੋਈ ਵੀ ਜਿਹੜਾ ਉਹਦੀ ਜਾਣਕਾਰੀ ਹੈ, ਪਰਸਨਲ ਜਾਣਕਾਰੀ, ਉਹਦੇ ਵਿੱਚ ਕੋਈ ਗੜਬੜੀ ਨਾ ਹੋਵੇ। ਕਿਉਂਕਿ ਹੁੰਦਾ ਕਈ ਵਾਰੀ ਵਿਦਿਆਰਥੀ ਦੇ ਨਾਮ ਦੇ ਵਿੱਚ ਕੋਈ ਅੱਖਰ ਗਲਤ ਪਾਤਾ ਜਾਂ ਮਾਂ ਦਾ ਜਾਂ ਪਿਓ ਦਾ ਗਲਤ ਨਾਮ ਲਿਖਤਾ ਜਾਂ ਫਿਰ ਐਡਰੈਸ ਗਲਤ ਲਿਖਤਾ, ਅਜਿਹੇ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਗਏ ਨੇ ਅਤੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਵੀ ਨਿਰਦੇਸ਼ ਦਿੱਤਾ ਗਿਆ ਕਿ ਇਸ ਸੰਬੰਧ ਵਿੱਚ ਕਿਸੇ ਵੀ ਸਕੂਲ ਦਾ ਰਿਕਾਰਡ ਦਫ਼ਤਰ ਵਿੱਚ ਨਾ ਮੰਗਵਾਇਆ ਜਾਵੇ ਅਤੇ ਨਾ ਹੀ ਇਸ ਮੰਤਵ ਦੇ ਲਈ ਕਿਸੇ ਵੀ ਅਧਿਕਾਰੀ, ਅਧਿਆਪਕ ਜਾਂ ਹੋਰ ਕਿਸੇ ਮੁਲਾਜ਼ਮ ਨੂੰ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵਿੱਚ ਸੱਦਿਆ ਜਾਵੇ। ਯਾਨੀ ਕਿ ਆਨਲਾਈਨ ਹੀ ਇਹ ਸਾਰੀ ਵਿਧੀ ਹੈ ਜਿਹੜੀ ਹੁਣ ਹੋ ਜਾਏਗੀ। ਐਮਰਜੈਂਸੀ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।